ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇਸ ਰੀਆਰਡਰ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਸ ਨੂੰ ਸਕਿਮ ਅਤੇ ਸਕੈਨ ਕਰਦੇ ਹਾਂ ਤੇ ਪਤਾ ਲਾਉਂਦੇ ਹਾਂ ਕਿ ਇਸ ਦੇ ਵਿੱਚ ਕਿਸ ਦੇ ਬਾਰੇ ਗੱਲ ਹੋ ਰਹੀ ਹੈ। ਇਸ ਨੂੰ ਸਕਿਮ ਅਤੇ ਸਕੈਨ ਕਰਕੇ ਆਪਾਂ ਨੂੰ ਪਤਾ ਲੱਗਦਾ ਹੈ ਕਿ ਇਸ ਦੇ ਵਿੱਚ ਇਸ਼ੂਜ਼ ਬਾਰੇ ਗੱਲ ਹੋਈ ਹੈ, ਹਿਸਟੋਰੀਕਲ ਰੂਟਸ ਦੀ ਗੱਲ ਹੋਈ ਹੈ, ਇਮੀਗ੍ਰੈਂਟਸ ਵੈਲਫੇਅਰ ਸਟੇਟ ਦੀ ਗੱਲ ਹੋਈ ਹੈ ਐਂਡ ਡਿਸਕਸ਼ਨ ਅਮੰਗ ਪਾਲਿਸੀ ਮੇਕਰ ਐਂਡ ਪੋਲੀਟੀਸ਼ੀਅਨਸ ਦੀ ਗੱਲ ਹੋਈ ਹੈ। ਹੁਣ ਆਪਾਂ ਇਸ ਦੀ ਇੰਟਰੋਡਕਸ਼ਨ ਜਾਂ ਟੌਪਿਕ ਸੈਂਟੈਂਸ ਲੱਭਦੇ ਹਾਂ। ਉਸ ਨੂੰ ਲੱਭਣ ਦੇ ਲਈ ਆਪਾਂ ਹਰ ਇੱਕ ਲਾਈਨ ਦੇ few words ਰੀਡ ਕਰਦੇ ਹਾਂ। Inevitably, these discussions focus on present day dilemmas. These discussions ਆਪਾਂ ਨੂੰ ਨਹੀਂ ਪਤਾ ਕਿ ਕਿਹੜੀਆਂ ਡਿਸਕਸ਼ਨਸ ਬਾਰੇ ਕਹਿ ਰਹੇ ਹਨ, ਤਾਂ ਕਰਕੇ ਆਪਣਾ ਟੌਪਿਕ ਸੈਂਟੈਂਸ ਨਹੀਂ ਹੈ। Next line, but the issues themselves are not new and have historical roots. ਇਸ ਤੋਂ ਪਤਾ ਲੱਗਦਾ ਹੈ ਕਿ ਇਹ ਇੱਕ ਕੰਟਰਾਸਟਿੰਗ ਸਟੇਟਮੈਂਟ ਹੈ। ਪਹਿਲਾਂ ਇੱਕ ਸਟੇਟਮੈਂਟ ਦਿੱਤੀ ਗਈ ਹੋਵੇਗੀ ਅਤੇ ਉਸ ਤੋਂ ਬਾਅਦ ਹੀ ਬਟ ਲਾ ਕੇ ਨੈਕਸਟ ਸਟੇਟਮੈਂਟ ਉਸ ਨੂੰ ਕੰਟਰਾਡਿਕਟ ਕਰ ਰਹੀ ਹੈ। ਨੈਕਸਟ ਇਜ਼ ਆਪਣੇ ਕੋਲ ਹੈ ਇਟ ਇਜ਼ ਆਲਸੋ ਅ ਰੀਕਰੰਟ ਥੀਮ। ਆਲਸੋ ਮਤਲਬ ਨਾਲ ਹੀ ਨਾਲ। ਇਸ ਤੋਂ ਇਹ ਭਾਵ ਹੈ ਕਿ ਇਹ ਵੀ ਇੱਕ ਸੈਕੰਡ ਸਟੇਟਮੈਂਟ ਹੈ, ਕਿਉਂਕਿ ਇਸ ਦੇ ਵਿੱਚ ਆਲਸੋ ਦਿੱਤਾ ਗਿਆ ਹੈ ਤਾਂ ਇਸ ਤੋਂ ਪਹਿਲਾਂ ਵੀ ਕੋਈ ਸਟੇਟਮੈਂਟ ਰਹੀ ਹੋਵੇਗੀ। ਹੁਣ ਆਪਣੇ ਕੋਲ ਬਚਦੀ ਹੈ ਲਾਸਟ ਲਾਈਨ, ਇਨ ਦਾ अर्ਲੀ ਈਅਰਸ ਆਫ 21st century the impact of immigrants on the welfare state and specifically the capacity of welfare state to absorb large number of immigrants have become a staple of discussion. ਇੱਥੇ ਆਪਾਂ ਨੂੰ ਇਸ ਦਾ ਜਵਾਬ ਵੀ ਮਿਲਿਆ ਹੈ। ਕੀ ਜਵਾਬ ਮਿਲਿਆ ਹੈ? ਕਿਸ ਦੀ ਡਿਸਕਸ਼ਨ ਦੇ ਬਾਰੇ ਗੱਲ ਹੋਈ ਹੈ? ਲਾਰਜ ਨੰਬਰ ਆਫ ਇਮੀਗ੍ਰੈਂਟਸ। ਤਾਂ ਕਰ ਨਾਲ ਹੀ ਨਾਲ ਇਹ ਇੱਕ ਇੰਡੀਪੈਂਡੈਂਟ ਸੈਂਟੈਂਸ ਹੈ ਅਤੇ ਜੋ ਆਪਣੇ ਇਹ ਤਿੰਨ ਸੈਂਟੈਂਸ ਸੀ ਇਹ ਆਪਣੇ ਇੰਟਰੋਡਕਸ਼ਨ ਨਹੀਂ ਬਣ ਰਹੇ ਸੀ, ਤਾਂ ਆਪਾਂ ਇਸ ਨੂੰ ਇੱਥੇ ਲੈ ਕੇ ਜਾਵਾਂਗੇ। ਹੁਣ ਆਪਾਂ ਨੂੰ ਇਸ ਦਾ ਆਨਸਰ ਇੱਥੇ ਮਿਲ ਗਿਆ ਹੈ, ਮਤਲਬ ਕਿ ਇੱਥੇ ਵੀ ਡਿਸਕਸ਼ਨਸ ਦੀ ਗੱਲ ਹੋਈ ਹੈ, ਇੱਥੇ ਵੀ ਡਿਸਕਸ਼ਨਸ ਦੀ ਗੱਲ ਹੋਈ ਹੈ, ਪਰ ਇੱਥੇ ਪ੍ਰੈਜ਼ੈਂਟ ਡੇ ਦੀ ਗੱਲ ਹੋ ਰਹੀ ਹੈ, ਇੱਥੇ 21st ਸੈਂਚੁਰੀ ਦੀ ਗੱਲ ਹੋਈ ਹੈ। ਹੁਣ ਆਪਾਂ ਆਪਣੀ ਜੋ ਨੈਕਸਟ ਲਾਈਨ ਹੈ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਉਸ ਨੂੰ ਲੱਭਣ ਦੇ ਲਈ ਆਪਾਂ ਜੋ ਹੈ ਇਸ ਦੀ ਲਾਸਟ ਲਾਈਨ ਪੜ੍ਹਦੇ ਹਾਂ। The capacity of welfare state to absorb large number of immigrants have become a staple of discussion among policymakers and politicians. These discussions focus on present day dilemmas. Present day dilemmas ਨੂੰ ਆਪਾਂ ਨੂੰ ਨਹੀਂ ਪਤਾ ਕਿ ਇਹ ਕਿਸ ਦੇ ਬਾਰੇ ਗੱਲ ਕਰ ਰਹੇ ਹਨ, ਤਾਂ ਮਤਲਬ ਹੈ ਕਿ ਇਹ ਆਪਣੀ ਨੈਕਸਟ ਲਾਈਨ ਨਹੀਂ ਬਣੇਗੀ, ਕਿਉਂਕਿ ਇਸ ਦੇ ਵਿੱਚ ਹਾਫ ਇਨਫੋਰਮੇਸ਼ਨ ਤਾਂ ਮੈਚ ਹੋ ਰਹੀ ਹੈ ਪਰ ਲਾਸਟ ਹਾਫ ਨਹੀਂ ਹੋ ਰਹੀ। ਤਾਂ ਕਰਕੇ ਆਪਾਂ ਜੋ ਆਪਣੀ ਨੈਕਸਟ ਟੂ ਲਾਈਨਸ ਹੈ ਉਹਨਾਂ ਨੂੰ ਵੀ ਪੜ੍ਹਦੇ ਹਾਂ। But the issues themselves are not new and have historical roots that go much deeper than have been acknowledged. Next ਆਪਣੇ ਕੋਲ ਹੈ ਜੀ, it is also a recurrent theme in the press from the 𝗖𝗹𝗹 pages of prospect. ਜੇ ਦੇਖਿਆ ਜਾਵੇ ਤਾਂ ਇੱਥੇ ਜੋ ਡਿਸਕਸ਼ਨ ਹੈ ਉਸ ਦੇ ਬਾਰੇ ਗੱਲ ਹੋਈ ਹੈ ਕਿ ਉਹ 21st ਸੈਂਚੁਰੀ ਸੀ ਜਦੋਂ ਉਦੋਂ ਕਾਫੀ ਇੰਪੈਕਟ ਕੀਤਾ ਸੀ, ਤੇ ਆਪਣੀ ਜੋ ਇਹ ਲਾਈਨ ਹੈ ਇਹ ਆਪਾਂ ਨੂੰ ਲੱਗਦੀ ਹੈ ਕਿ ਇੱਥੇ ਜਾਏਗੀ। Next है, it is also recurrent theme in the press from 𝗖𝗹𝗹 pages of prospect to the popularism of the Daily Mail. But the issue themselves are not new and have historical roots. ਇੱਥੇ ਇੱਕ ਤਰ੍ਹਾਂ ਦੇ ਕਨਫਿਊਜ਼ਨ ਦੀ ਗੱਲ ਕੀਤੀ ਗਈ ਹੈ, ਕਿਉਂਕਿ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਇਸ਼ੂ ਨੇ ਇਹ ਨਵੇਂ ਨਹੀਂ ਹਨ, ਇਹਨਾਂ ਦੀਆਂ ਹਿਸਟੋਰੀਕਲ ਰੂਟਸ ਨੇ that go much deeper. ਕਿੱਥੋਂ ਤੱਕ ਹਿਸਟੋਰੀਕਲ ਰੂਟਸ ਨੇ? 21st ਸੈਂਚੁਰੀ ਤੱਕ। ਤਾਂ ਜੋ ਇਹ ਲਾਈਨ ਹੈ ਆਪਣੀ ਇਹ ਇੱਥੇ ਆਵੇਗੀ ਤੇ ਇਹ ਆਪਾਂ ਇਸ ਨੂੰ ਆਪਣਾ ਕਨਕਲੂਜਨ ਮੰਨਦੇ ਹੋਏ ਇੱਥੇ ਲੈ ਕੇ ਜਾਂਦੇ ਹਾਂ। Let's see how it goes. Yes, so our answer is correct. We have used skimming and scanning, matching words ਵੀ use ਕੀਤੀ, but ਨਾਲ ਦੀ ਨਾਲ ਆਪਾਂ meaning ਵੀ understand ਕੀਤਾ ਕਿ ਕੀ ਕਹਿ ਰਹੇ ਨੇ। ਲਾਸਟ ਤੇ ਆਪਾਂ ਆਪਣਾ ਕਨਕਲੂਜਨ ਲੱਭਿਆ। ਜੋ ਕਨਕਲੂਜਨ ਹੁੰਦਾ ਹੈ ਉਸ ਦੇ ਵਿੱਚ ਇੱਕ ਤਰ੍ਹਾਂ ਦਾ ਕੰਪੈਰੀਜ਼ਨ ਵੀ ਹੋ ਸਕਦਾ ਹੈ, ਉਸ ਦੇ ਵਿੱਚ ਜੋ ਸਾਰੀ ਗੱਲ ਹੈ ਉਸਨੂੰ ਬਾਈਂਡ ਅਪ ਕੀਤਾ ਗਿਆ ਹੁੰਦਾ ਹੈ। ਇੱਥੇ ਜੋ ਇਹ ਇਸ਼ੂ ਐਕਸਪਲੇਨ ਹੋਇਆ, ਦੈਨ ਉਸਨੂੰ ਜੋ 21st ਸੈਂਚੁਰੀ ਸੀ ਉਸ ਦੇ ਬਾਰੇ ਗੱਲ ਹੋਈ, ਦੈਨ ਪ੍ਰੈਜ਼ੈਂਟ ਡੇ ਦੀ ਗੱਲ ਹੋਈ, ਫਿਰ ਉਹਨਾਂ ਨੇ ਦੋਨਾਂ ਚੀਜ਼ਾਂ ਨੂੰ ਕਨਕਲੂਡ ਕੀਤਾ। ਥੈਂਕ ਯੂ।